दूसरा सबसे बड़ा इमिग्रेंट समुदाय है। यह इंडियन कम्युनिटी ऑस्ट्रेलिया के समाज और अर्थव्यवस्था में उल्लेखनीय योगदान दे रहा है। यह खेद का विषय है कि पिछले कुछ सप्ताहों से ऑस्ट्रेलिया में मंदिरों पर हमलों की खबरें नियमित रूप से आ रही है। स्वाभाविक है कि ऐसे समाचार भारत में सभी लोगों को चिंतित करते हैं, हमारे मन को व्यथित करते हैं। हमारी इन भावनाओं और चिंताओं को मैंने प्रधानमंत्री एल्बेनिजी के समक्ष रखा और उन्होंने मुझे आश्वस्त किया है कि भारतीय समुदाय की सेफ्टी उनके लिए विशेष प्राथमिकता है। इस विषय पर हमारी टीम्स नियमित संपर्क में रहेगी और यथासंभव सहयोग करेगी। साढ़े प्राइम मिनिस्टर नरेंद्र मोदी जी ये बिल्कुल थोड़ी गल जाया जा को सिख जीवन वास्ते काफ़ी कुछ उन्हें किया, वो प्यार भी करते हैं साड़ी कम्यूनिटी सिख जीवन। उन्होंने कई काम किए ब्लैक लिस्ट खत्म कीतियाँ, करतारपुर का लांघे की गल की, छोटे साहबजादे की गल की। खालिस्तान का दुश्मन असली पाकिस्तान है, ना कि हिंदुस्तान। प्राइम मिनिस्टर साहब ने, नरेंद्र मोदी जी ने काफ़ी सिखों के बारे में काम किया, सिखिज्म के बारे में काम किया। हाँ जी, और काफ़ी सिख्स को भी प्रमोट भी किया है काफ़ी सिखिज्म को। तो आपको क्या लगता है कि जो नरेंद्र मोदी की सेकुलर जो एक थिंकिंग है उस टाइम पे ये जो दौर में ये जो चीज़ें हो रही हैं, हरकतें हो रही हैं, क्या आपको जायज लगती है इसमें? पहले तो गल है साडे प्राइम मिनिस्टर नरेंद्र मोदी जी ये बिल्कुल थोड़ी गल जायज है को सिख जीवन वास्ते काफ़ी कुछ उन्हें किया, तो वो प्यार भी करते हैं साड़ी कम्यूनिटी सिख जीवन। उन्होंने कई काम किए, ब्लैक लिस्ट खत्म कीतियाँ, करतारपुर का लांघे की गल की, छोटे साहबजादे की गल की। एक बने तो सरकार बहुत व्डे व्डे काम करती है और दूसरे बने जड़िया निक्किया निक्किया डिमांड जा जड़िया मन च कोई इंडिया गवर्नमेंट नु नुकसान नहीं हैगा, जिन्ना चेर एक बने तुम बहुत व्डा काम करते हो, दूजे बने जी छोटी छोटी डिमांड है उन्होंने इग्नोर करते हो, तो वह व्डिया गलों भी बेच रह जाएं ने। तो अही तो यो कहने भी जे वो निके निके मंगा जिन्हें तो जिदा बंदी सिख रिहा करो, सिख कौम 25-20 धारा 2 चो कढ़ दो, ए निक्किया निक्किया मंगा ने, ये तो कोई फर्क ही नहीं पैंदा। ये जे मन लैन तो ये मूवमेंट गाह उठ ही नहीं सकती। लंडन में रहते हो, उत्थे भी काफ़ी उधर भी काफ़ी मतलब प्रो खालिस्तान की मूवमेंट रेज हुई, काफ़ी प्रोटेस्ट भी हुआ था काफ़ी बड़ा, उसके बाद ऑस्ट्रेलिया में, कनाडा में। तो आपको क्या लगता है कि जो फॉरेन लैंड पे जो इस तरह की हरकतें हो रही हैं, एंटी इंडिया मूवमेंट चल रहा है, तो क्या जो खालिस्तान का जो डिमांड है या जो सिख्स की जो डिमांड है एक्चुअली, क्या वो एक सक्सेसफुली मोड लेगी उसका? मेरा ख्याल है इस टाइम जरा ये खालिस्तानी मूवमेंट यूके च इंग्लैंड चल रही थी वो हुण खत्म हो चुकी है, हुण 5-7% जरूर रही है, थोड़ी बहुती का कोई बहुता नुकसान भी नहीं गा। तो उहदे च नुकसान वो लोग करते जिहड़े क्रिमिनल लोग ने जिहड़े हायर किए जा सकते हैं, ये किसी कम्यूनिटी जो तुसी हायर कर सकते हो, पर खालसा की मूवमेंट इंग्लैंड विच नहीं हैगी। ਤੁਸੀਂ ਕਹਿ ਰਹੇ ਹੋ ਕਿ ਪਾਕਿਸਤਾਨ ਦੀ ISI ਦੇ ਪਿੱਛੇ ਹੈ, ਤੁਹਾਡਾ ਵੀ ਕਾਫੀ ਪੁਰਾਣਾ ਐਕਸਪੀਰੀਅੰਸ ਹੈਗਾ ਇਸ ਮੂਵਮੈਂਟ ਨੂੰ ਦੇ ਕੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਕਿਸ ਤਰ੍ਹਾਂ ਦੀ ਇਨਵੋਲਵਮੈਂਟ ਹੈ ਉਹਨਾਂ ਦੀ? ਵੇਖੋ ਜੀ, ਜਿਹੜੀ ਪਾਕਿਸਤਾਨ ਗਵਰਨਮੈਂਟ ਹੈ ਉਹ ਇਹ ਸੋਚਦੀ ਹੈ ਜੋ ਮੇਰੇ ਹਿਸਾਬ ਨਾਲ ਵੀ ਸਾਨੂੰ ਇੰਡੀਆ ਨਾਲ ਹੁਣ ਲੜਾਈ ਕਰਨ ਦੀ ਕੋਈ ਲੋੜ ਨਹੀਂ ਹੈਗੀ। ਉਹਨਾਂ ਦੇ ਹੱਥ ਸਿੱਖ ਇੱਕ ਟੂਲ ਬਣ ਕੇ ਕੰਮ ਕਰ ਰਹੇ ਨੇ, ਉਹ ਸਮਝਦੇ ਆ ਵੀ ਜੇ ਇਹਨਾਂ 'ਤੇ ਫਰਜ਼ ਕੀਤਾ ਇੱਕ ਲੜਾਈ ਲੱਗਦੀ ਹੈ ਜਿਹ 'ਚ 1,000 ਕਰੋੜ ਵੀ ਲੱਗ ਸਕਦਾ, ਹਜ਼ਾਰਾਂ ਬੰਦੇ ਮਰ ਜਾਂਦੇ ਆ, ਉਹ ਕਹਿੰਦੇ ਇਹੋ ਜਿਹਾ ਪੰਗਾ ਲੈਣ ਦੀ ਕੀ ਲੋੜ ਹੈ, ਅਸੀਂ ਕਿਉਂ ਨਾ ਛੋਟੇ ਛੋਟੇ ਇਹਨਾਂ ਨੂੰ ਫੀਡ ਕਰੀ ਜਾਈਏ, ਪੈਸੇ ਦੇਈ ਜਾਈਏ, ਅਤੇ ਉਹਦੇ ਨਾਲ ਇਹ ਇੰਡੀਅਨ ਗੌਰਮੈਂਟ ਨੂੰ ਡਿਸਟਰਬ ਕਰੀਏ, ਅਤੇ ਉਹ ਇਸ ਤਰੀਕੇ ਨਾਲ ਕਰ ਰਹੇ ਨੇ। ਹਰ ਚੀਜ਼ ਦਾ ਪੋਲੀਟੀਕਲ ਸੋਲਿਊਸ਼ਨ ਹੈ। ਮੈਂ ਇਹ ਸਮਝਦਾ ਵੀ ਇੰਡੀਆ ਗੌਰਮੈਂਟ ਜਿਹੜੀ ਆ ਉਹਨੂੰ ਇੱਕ ਸਿੱਖਾਂ ਦੀ ਪ੍ਰੋ ਜਿਹੜੇ ਖਾਲਿਸਤਾਨੀ ਰਹੇ ਆ ਜਿਹੜੇ ਅੱਜ ਵੀ ਇੰਡੀਆ ਗੌਰਮੈਂਟ ਪੂਰਾ ਪਿਆਰ ਕਰਦੇ ਆ, ਉਹਨਾਂ ਦੀ ਇੱਕ ਕਮੇਟੀ ਬਣਾ ਕੇ ਉਹਨਾਂ ਨੂੰ ਹੱਲ ਕਰਨ ਵਾਸਤੇ ਨਿੱਕੇ ਨਿੱਕੇ ਜਿਹੜੇ ਕੰਮ ਆ ਉਹ ਕਰਨੇ ਚਾਹੀਦੇ ਆ। ਜੇ ਇਸ ਬੰਨੇ ਇਹ ਸਰਕਾਰ ਤੁਰ ਪਏ ਤਾਂ ਉਹ ਆਪਣੇ ਆਪ ਹੀ ਖਾਲਿਸਤਾਨੀ ਮੂਵਮੈਂਟ ਖਤਮ ਹੋ ਜਾਂਦੀ ਹੈ।
ਤੁਹਾਨੂੰ ਕੀ ਲੱਗਦਾ ਹੈ ਕਿ ਉਹ ਇਸ ਸਿਚੁਏਸ਼ਨ ਨੂੰ ਪ੍ਰੋਪਰਲੀ ਡੀਲ ਕਰ ਰਹੀ ਹੈ ਜਾਂ ਉਹ ਕਿਸ ਤਰ੍ਹਾਂ ਦੀ ਮਤਲਬ ਅਗਲੀ ਸਟੱਡੀ ਉਹ ਡੀਲ ਕਰਨ ਦੇ ਕਾਬਲ ਹੀ ਨਹੀਂ ਪੰਜਾਬ ਦੀ ਗੌਰਮੈਂਟ ਉਹ ਡੀਲ ਕਰਨ ਦੇ ਕਿਉਂਕਿ ਉਹਨਾਂ ਵਿੱਚ ਕੋਈ MLA ਐਕਸਪੀਰੀਅੰਸ ਵਾਲਾ ਹੈ ਹੀ ਨਹੀਂ ਅਤੇ ਨਾ ਉਹ ਕੰਟਰੋਲ ਕਰ ਸਕਦੇ ਨੇ ਬਲਕਿ ਮੈਂ ਤਾਂ ਇਹ ਕਹਾਂਗਾ ਵੀ ਉਹ ਗੌਰਮੈਂਟ ਜਿਹੜੀ ਆ ਉਹ ਸਹੀ ਟਾਈਮ 'ਤੇ ਸਹੀ ਸਟੈਪ ਨਾ ਚੁੱਕ ਕੇ ਕੋਈ ਇਸ ਮੂਵਮੈਂਟ ਨੂੰ ਉਭਾਰ ਰਹੀ ਆ। ਤੁਹਾਨੂੰ ਵੀ ਲੱਗਦਾ ਕਿ ਲਾਹੌਰ ਜਿਹੜੀ ਹੈਗੀ ਉਹ ਇੱਕ ਸਿੱਖਾਂ ਦੀ ਕੈਪੀਟਲ ਮੰਨੀ ਜਾਂਦੀ ਹੈ ਤਾਂ ਪਾਕਿਸਤਾਨ ਦੇ ਵਿੱਚ ਕਿਉਂ ਨਹੀਂ ਡਿਮਾਂਡ ਉੱਠਦੀ? ਸਭ ਤੋਂ ਪਹਿਲੇ ਹੁੰਦੇ ਆ ਨਾ ਇੱਕ ਪੰਜਾਬ ਦੀ ਕਹਾਵਤ ਹੈ ਮੈਨੂੰ ਖਲੋਣੀ ਜਗ੍ਹਾ ਮਿਲ ਜੇ ਅਤੇ ਬਹਿਣ ਦੀ ਮੈਂ ਆਪੇ ਕਰ ਲੈਣੀ ਆ। ਉਹ ਸਮਝਦੇ ਨੇ ਵੀ ਜੇ ਆਪਾਂ ਮਾੜਾ ਮੋਟਾ ਇੱਧਰ ਹੌਂਸਲਾ ਮਿਲ ਜਾਏਗਾ ਅਤੇ ਇਹ ਪਾਕਿਸਤਾਨੀ ਵੀ ਸਮਝਦੇ ਨੇ। ਪਾਕਿਸਤਾਨ ਕਦੀ ਖਾਲਿਸਤਾਨ ਮੂਵਮੈਂਟ ਦੀ ਮਦਦ ਨਹੀਂ ਕਰਦਾ, ਆਹ ਤੁਹਾਨੂੰ ਅੱਜ ਕਲੀਅਰ ਦੱਸਦੇ ਹਾਂ। ਜਿਵੇਂ ਤੁਸੀਂ ਵੀ ਸੋਚਦੇ ਹੋ ਪਾਕਿਸਤਾਨ ਮਦਦ ਕਰਦਾ, ਪਾਕਿਸਤਾਨ ਯੂਜ ਕਰਦਾ ਸਾਨੂੰ। ਖਾਲਿਸਤਾਨ ਕਹੀ ਜਾਓ, ਐਕਸ਼ਨ ਮਾੜੇ ਮੋਟੇ ਕਰੀ ਜਾਓ, ਸਾਨੂੰ ਇਹ ਪਤਾ। ਕਈ ਵਾਰ ਸਾਡੇ ਮੈਂ ਪਾਕਿਸਤਾਨ ਨਾਲ ਮੇਰਾ ਪਹਿਲੇ ਕਾਫੀ ਵਿਵਹਾਰ ਰਿਹਾ, ਉਹ ਕਹਿੰਦੇ ਵੀ ਇੰਡੀਆ ਗੌਰਮੈਂਟ ਹੈ ਤਾਂ ਅਸੀਂ ਲੜ ਲਾਂਗੇ, ਅਤੇ ਜੇ ਸਿੱਖਾਂ ਦਾ ਦੇਸ਼ ਬਣ ਗਿਆ ਤਾਂ ਇਹਨਾਂ ਲਾਹੌਰ ਵੱਲ ਨੂੰ ਹੀ ਆਉਣਾ, ਜਿਹੜੀ ਤੁਸੀਂ ਗੱਲ ਕੀਤੀ ਆ, ਇਹਨਾਂ ਨਨਕਾਣਾ ਸਾਹਿਬ ਵੱਲ ਆਉਣਾ, ਇਹਨਾਂ ਪੰਜਾ ਸਾਹਿਬ ਵੱਲ ਆਉਣਾ, ਅਤੇ ਇਹਨਾਂ ਦੀ ਮਦਦ ਨਾ ਕਰੋ, ਇਹਨਾਂ ਦੀ ਸਟੇਟ ਨਾ ਬਣ ਦਿਓ। ਖਾਲਿਸਤਾਨ ਦਾ ਦੁਸ਼ਮਣ ਅਸਲੀ ਪਾਕਿਸਤਾਨ ਆ, ਨਾ ਕਿ ਹਿੰਦੁਸਤਾਨ। ਜਿਹੜਾ ਸਿੱਖਾਂ ਦਾ ਟ੍ਰੀਟਮੈਂਟ ਉੱਥੇ ਹੁੰਦਾ ਹੈ ਪਾਕਿਸਤਾਨ ਦੇ ਵਿੱਚ, ਜਿਹੜੇ ਸਾਡੇ ਗੁਰੂ ਘਰ ਉੱਥੇ ਡਿਸਟਰੋਏ ਕੀਤੇ ਗਏ ਪਾਕਿਸਤਾਨ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹੋ? ਪਾਕਿਸਤਾਨ 'ਚ ਕੀ ਟ੍ਰੀਟਮੈਂਟ ਹੁੰਦਾ? ਕੁਝ ਨਹੀਂ ਹੁੰਦਾ, ਗੱਪਾਂ ਛੱਪਾਂ ਚੱਲਦੀਆਂ ਨੇ, ਆਓ ਜੀ ਬਹਿ ਜਾਓ ਜੀ, ਕਮਰੇ ਫ੍ਰੀ ਚਾਰ ਦੇ ਦਿੰਦੇ ਹਾਂ ਜੀ, ਰੋਟੀ ਪਾਣੀ ਦੇ ਦਿੰਦੇ ਹਾਂ। ਜੇ ਉਹਦੇ 'ਚ ਦਮ ਹੁੰਦਾ ਤਾਂ ਜਿਹੜੇ ਬੰਦੇ ਹਿੰਦੁਸਤਾਨ 'ਚੋਂ ਪਾਕਿਸਤਾਨ 'ਚ ਗਏ ਆ ਉਹਨਾਂ ਨੂੰ ਕਿਉਂ ਨਹੀਂ ਪੋਲੀਟੀਕਲ ਅਸਾਈਲਮ ਦਿੱਤੀ ਗਈ, ਉਹਨਾਂ ਨੂੰ ਕਿਉਂ ਨਹੀਂ ਪਾਸਪੋਰਟ ਦਿੱਤੇ ਗਏ, ਉਹਨਾਂ ਨੂੰ ਕਿਉਂ ਨਹੀਂ ਬਾਹਰ ਦੇ ਦੇਸ਼ਾਂ 'ਚ ਜਾਣ ਦਿੱਤਾ ਗਿਆ? ਸਾਰੀ ਵਰਲਡ ਵਿੱਚ, ਕੈਨੇਡਾ, ਅਮੈਰੀਕਾ, UK ਵਿੱਚ ਪੋਲੀਟੀਕਲ ਅਸਾਈਲਮਾਂ ਮਿਲੀਆਂ ਨੇ, ਅਜੇ ਕੋਈ ਸਾਥੋਂ ਦੂਰ ਕੰਟਰੀ ਆ, ਅਤੇ ਪਾਕਿਸਤਾਨ ਨੇ ਇੱਕ ਵੀ ਸਿੱਖ ਨੂੰ ਪੋਲੀਟੀਕਲ ਅਸਾਈਲਮ ਨਹੀਂ ਦਿੱਤੀ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਇਹਨਾਂ ਦਾ ਕੋਈ ਸਟੇਟਸ ਬਣੇ। ਔਰ ਇਹ ਗੱਲ ਆਮ ਖਾਲਿਸਤਾਨੀਆਂ ਦੇ ਮਨ ਵਿੱਚ ਹੈ ਵੀ ਪਾਕਿਸਤਾਨ ਅੰਦਰੋਂ ਸਾਨੂੰ ਮਰਵਾਉਣਾ ਚਾਹੁੰਦਾ ਵਾ, ਸਾਨੂੰ ਯੂਜ ਕਰਨਾ ਚਾਹੁੰਦਾ ਵਾ, ਇਹ ਗੱਲ ਹਰ ਖਾਲਿਸਤਾਨੀ ਹੁਣ ਪਤਾ ਵਾ। ਫਰੈਂਡਸ, ਪ੍ਰਧਾਨ ਮੰਤਰੀ ਐਲਬਨੀਜ਼ੀ ਔਰ ਮੈਂ ਇਸ ਬਾਤ ਪਰ ਸਹਿਮਤ ਹੈ ਕਿ ਹਮਾਰੇ ਦਵਿਪਕਸ਼ੀ ਸੰਬੰਧ ਵੈਸ਼ਵਿਕ ਸਮੁਦਾਇਓਂ ਵੈਸ਼ਵਿਕ ਚੁਣੌਤੀਓਂ ਸੇ ਨਿਪਟਨੇ ਕੇ ਲੀਏ ਔਰ ਵੈਸ਼ਵਿਕ ਕਲਿਆਣ ਕੇ ਲੀਏ ਮਹੱਤਵਪੂਰਨ ਹੈ। ਮੈਨੇ ਪ੍ਰਧਾਨ ਮੰਤਰੀ ਐਲਬਨੀਜ਼ੀ ਕੋ ਭਾਰਤ ਕੀ G20 ਅਧਿਕਸ਼ਤਾ ਕੀ ਪ੍ਰਾਥਮਿਕਤਾਓਂ ਕੇ ਬਾਰੇ ਮੈਂ ਬਤਾਇਆ ਔਰ ਆਸਟ੍ਰੇਲੀਆ ਕੇ ਸਤਤ ਸਹਿਯੋਗ ਕੇ ਲੀਏ ਉਨਕਾ ਆਭਾਰ ਵੀ ਵਿਅਕਤ ਕੀਆ।